ਭਾਜੀ ਕਮੀਨਾ ਇਨਸਾਨ ਮਨਜੋਤ ਸਿੰਘ ਲਿਚੜ ਇਨਸਾਨ ਮਨਜੋਤ ਸਿੰਘ ਧੋਖੇਬਾਜ਼ ਮਨਜੋਤ ਸਿੰਘ ਤੇਰੇ ਮੇ ਕੋਈ ਕਮੀ ਨਹੀਂ ਹੈ ਪਰ ਫਿਰ ਵੀ ਤੂੰ ਘਟਿਆ ਹੈ ਮਨਜੋਤ ਸਿੰਘ ਟੋਲ ਜਗੀਰੋ ਦਾ ਓ ਟੋਲ ਜਗੀਰੋ ਦਾ ਸਭ ਤੋਂ ਮਾੜੀ ਤੇ ਚੰਗੀ ਹਰਕਤ ਕੀ ਹੈ ਨਾ ਇਹਨੂੰ ਬਹੁਤ ਟਾਈਮ ਲੱਗਦਾ ਭਾਜੀ ਤਿਆਰ ਹੋਣ ਨੂੰ ਇਹ 2 ਘੰਟੇ ਲੱਗਦਾ ਮਿਨੀਮਮ ਤੋਂ ਮਿਨੀਮਮ ਤਿਆਰ ਹੋਣ ਨੂੰ ਤੁਸੀਂ ਮੈਨੂੰ ਦੱਸੋ ਮਾੜੇ ਵਰੁਣ ਭਾਈ ਦੀ ਸਭ ਤੋਂ ਮਾੜੀ ਹਰਕਤ ਵੀਰੇ ਮੈਂ ਤੁਹਾਨੂੰ ਬਾਅਦ ਚ ਦੱਸਦਾ ਮਾੜੀ ਹਰਕਤ ਜੱਸੀ ਬਾਈ ਦੀ ਜੱਸੀ ਬਾਈ ਸਾਡੇ ਨਾਲ ਚਿੱਲ ਨਹੀਂ ਕਰਦੇ ਜੱਸੀ ਬਾਈ ਜੀ ਨੂੰ ਆਪਣੇ ਆਪ ਦੇ ਘਰ ਦੇ ਬੈੱਡ ਤੇ ਸੌਣ 'ਚ ਬਹੁਤ ਮਜ਼ਾ ਆਉਂਦਾ ਉਹ ਕਹਿੰਦੇ ਮੈਂ ਹੋਟਲਾਂ ਦੇ ਬੈੱਡ ਤੇ ਨਹੀਂ ਸੌਂਗਾ ਹਮੇਸ਼ਾ ਨੰਨਾ ਜਿਹਨੂੰ ਮੈਂ ਪੰਜਾਬੀ 'ਚ ਕਹਿ ਦਿੰਦਾ ਕਿ ਯਾਰ ਤੇਰਾ ਹਮੇਸ਼ਾ ਨੰਨਾ ਹੀ ਹੁੰਦਾ ਸੋ ਮੈਂ ਨੰਨਾ ਇਹਨਾਂ ਦਾ ਸਾਰਿਆਂ ਦਾ ਇੱਕ ਤਾਂ ਇਸ ਬੰਦੇ ਮੈਂ ਪੇਸ਼ੈਂਸ ਨਹੀਂ ਹੈ ਬਿਲਕੁਲ ਵੀ ਬਹੁਤ ਮਾੜੀ ਗੱਲ ਹੈ ਔਰ ਦੂਸਰੀ ਇਹ ਮੇਰੇ ਲਈ ਕਦੇ ਹਾਂ ਨਹੀਂ ਬੋਲਦਾ ਕਿਸੇ ਚੀਜ਼ ਕੇ ਲਈ ਸੰਨੀ ਦੀ ਮਾੜੀ ਹਰਕਤ ਮੈਨੂੰ ਇਹ ਲੱਗਦੀ ਹੈ 36 ਗਲਾਸ ਕਾਫੀ ਪੀਂਦਾ ਦਿਨ 'ਚ ਕਾਲੀ ਦੁੱਧ ਵਾਲੀ ਆਲਮੰਡ ਮਿਲਕ ਵਾਲੀ ਗ੍ਰੀਨ ਪੇੜੋ ਸੇ ਨਿਕਾਲੀ ਹੋਈ ਕਾਫੀ ਲੈਕਟੋਸ ਵਾਲੀ ਕਾਫੀ ਗਲੂਟਨ ਫਰੀ ਕਾਫੀ ਵੀਗਨ ਕਾਫੀ ਮੱਝ ਤੋਂ ਦੁੱਧ ਦੀ ਕਾਫੀ ਗਾਂ ਦੇ ਦੁੱਧ ਦੀ ਕਾਫੀ ਇਹਨੇ ਅੱਜ ਤੱਕ ਅੰਬ ਨਹੀਂ ਟੇਸਟ ਕੀਤਾ ਅੰਬ ਨਹੀਂ ਖਾਧਾ ਪਹਿਲਾਂ ਭਾਈ ਕਹਿੰਦੇ 2 ਪੇਟੀਆਂ ਅੰਬ ਦੀ ਭੇਜੋ ਸਤਿ ਸ਼੍ਰੀ ਅਕਾਲ ਜੀ ਮੈਂ ਸਾਹਿਲ ਤੁਸੀਂ ਦੇਖ ਰਹੇ ਹੋ ਜੀ ਨਿਊਜ਼ 18 ਪੰਜਾਬ ਬਈ ਨੈੱਟਫਲਿਕਸ ਵਾਲਾ ਦਾ ਇੰਨਾ ਵੱਡਾ ਬਜਟ ਆ ਇੱਕੋ ਫਰੇਮ 'ਚ 7-7 ਜਣੇ ਬਿਠਾ ਦਿੱਤੇ ਆ ਮੈਂ ਕਿਹਦਾ ਕਿਹਦਾ ਨਾਂ ਲੈ ਕੇ ਪਕਾਰਾਂ ਤੁਸੀਂ ਆਪ ਇੱਕ ਵਾਰ ਫਰੇਮ 'ਚ ਦੇਖ ਲਓ ਜੀ ਕੌਣ ਕੌਣ ਸਾਡੇ ਨਾਲ ਮੌਜੂਦ ਹੈ ਫਿਲਹਾਲ ਇਹ ਵਾਈਲਡ ਵਾਈਲਡ ਪੰਜਾਬ ਦੀ ਕਾਸਟ ਹੈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਸਤਿ ਸ਼੍ਰੀ ਅਕਾਲ ਜੀ ਤੇ ਸ਼ੁਰੂਆਤ ਆਪਾਂ ਕਰਾਂਗੇ ਜੀ ਮਨਜੋਤ ਭਾਈ ਦੇ ਸੁਰ ਤੋਂ ਜਿਹੜਾ ਕਿ ਉਹ ਗਾਣਾ ਬਹੁਤ ਸੋਹਣਾ ਗਾਉਂਦੇ ਆ ਤਾਂ ਮਨਜੋਤ ਭਾਜੀ ਆਉਣ ਦਿਓ ਬਈ ਮੇਰਾ ਨਾਮ ਜੱਸੀ ਗਿੱਲ ਨਹੀਂ ਹੈ ਨਹੀਂ ਭਾਜੀ ਆਪਾਂ ਪਿਛਲੀ ਵਾਰ ਮਿਲੇ ਸੀ ਕਿ ਤੁਸੀਂ ਗਾਣਾ ਗਾਇਆ ਸੀਗਾ ਤੇਰੇ ਨਾਂ ਤੇ ਸੋਹਣਿਆ ਵੇ ਆ ਜਿਹੜਾ ਵੇ ਸੀਗਾ ਨਾ ਇਹ 7ਵੇਂ ਤੋਂ ਵੀ ਉੱਤੇ ਸੀਗਾ ਮੈਂ ਭਾਜੀ ਮੈਂ ਹੈ ਮੈਂ ਗਾ ਦਿੱਤਾ ਅਬ ਦੇਖਾਂ ਆਪਨੇ ਰਿਕੁਐਸਟ ਕੀ ਤਾਂ ਮੈਂ ਗਾ ਦਿੱਤਾ ਹਾਂ ਪਲੀਜ਼ ਹਮਾਰੀ ਫਿਲਮ ਕਾ ਹੀ ਗਾਣਾ ਜੋ ਕੱਲ ਪਰਸੋਂ ਰਿਲੀਜ਼ ਹੋਇਆ ਹੁਸਨ ਇਰਾਨੀ ਤੋ ਪਹਿਲਾ ਸੁਰ ਲਗਾ ਦਿੱਤਾ ਹਾਂ ਮੈਂ ਬਾਕੀ ਆਪ ਲੋਕ ਜੁਆਇਨ ਕਰ ਲੈਣਾ ਸਾਰੇ ਮਰ ਜਾ ਅਲਰਟ ਹੋ ਜਾਓ ਹਾਂ ਚਲੋ ਓ ਹੁਸਨ ਇਰਾਨੀਆ ਅੱਖ ਸ਼ੈਤਾਨੀਆ ਲੈ ਜਾ ਤੇਰਾ ਨੀ ਪਾਕਿਸਤਾਨੀਆ ਢੋਰੀਆ ਦੇ ਕੋਲ ਗੱਲ ਗੱਲ ਤੇ ਕਰਦੀ ਬਵਾਲ ਓ ਢੋਲ ਜਗੀਰੋ ਦਾ ਓ ਢੋਲ ਜਗੀਰੋ ਦਾ ਪਾਉਣਾ ਫਿਰੇ ਕਲਾਲ ਓ ਲੋਕੀ ਤੱਕਦੇ ਨੇ ਲੋਕੀ ਤੱਕਦੇ ਨੇ ਬੜੀ ਹੈਰਾਨੀ ਨਾਲ ਓ ਢੋਲ ਜਗੀਰੋ ਦਾ ਓ ਢੋਲ ਜਗੀਰੋ ਦਾ ਇਸੇ ਕਰੋੜੋ ਗੁਣਾ ਬੈਟਰ ਹੈ ਯਾਰ ਮੈਨੇ ਆਪਣੀ ਬੇਇੱਜ਼ਤੀ ਕਰਾਣੇ ਕੇ ਲਈ ਗਾਇਆ ਨਹੀਂ ਨਹੀਂ ਬਟ ਥੈਂਕ ਯੂ ਸੋ ਮਚ ਭਾਜੀ ਮੈਨੂੰ ਬਹੁਤ ਚੰਗਾ ਲੱਗ ਰਿਹਾ ਕਿ ਤੁਸੀਂ ਪੰਜਾਬ ਆਏ ਹੋ ਸਾਨੂੰ ਹਮੇਸ਼ਾ ਵਧੀਆ ਲੱਗਦਾ ਹੈ ਕਿ ਜਦੋਂ ਯੂ ਨੋ ਪੰਜਾਬੀ ਆਰਟਿਸਟ ਇਸ ਲੈਵਲ ਦੀ ਹਾਈਟ ਯੂ ਨੋ ਅਚੀਵ ਕਰ ਜਾਂਦੇ ਨੇ ਕਿ ਉਹ ਫਿਲਮ ਦੀ ਪ੍ਰਮੋਸ਼ਨ ਵਾਸਤੇ ਪੰਜਾਬ ਆਉਂਦੇ ਨੇ ਤੁਸੀਂ ਹੋਗੇ ਤੁਸੀਂ ਹੋਗੇ ਤੁਸੀਂ ਹੋਗੇ ਤੁਸੀਂ ਹੋਗੇ ਐਂਡ ਸਭ ਤੋਂ ਵੱਡੇ ਸਾਡੇ ਭਾਜੀ ਹੋਗੇ ਐਂਡ ਸਾਨੂੰ ਬੜਾ ਮਾਣ ਹੈ ਜਸਵੀਰੇ ਐਂਡ ਫਿਲਮ ਦੇ ਬਾਰੇ ਭਾਜੀ ਹੁਣ ਕੁਝ ਦੱਸੋ ਵਾਈਲਡ ਵਾਈਲਡ ਪੰਜਾਬ ਇਹ ਐਕਚੁਅਲ 'ਚ ਨਾਮ ਬੜਾ ਇੱਕ ਨਾ ਅਟਰੈਕਟਿਵ ਵਾਲਾ ਨਾਮ ਹੈ ਕਿ ਮੈਨੂੰ ਲੱਗਦਾ ਕਿ ਜਿਹੜੇ ਪੰਜਾਬੀ ਭੜਥੂ ਪਾਉਂਦੇ ਆ ਦੇਸੀ ਭਾਸ਼ਾ 'ਚ ਆਪਣੀ ਰੀਅਲ ਲਾਈਫ 'ਚ ਟਿਪੀਕਲ ਲੋਕ ਜਿਹੜੇ ਪੰਜਾਬ ਦੇ ਹੁੰਦੇ ਆ ਬਹੁਤ ਖੱਪ ਪਾਉਂਦੇ ਆ ਬਹੁਤ ਧੱਕੇਸ਼ਾਹੀ ਕਰਦੇ ਆ ਨਜਾਇਜ਼ ਕਰਦੇ ਆ ਮਤਲਬ ਕਿ ਉਹਨਾਂ ਪੋਜ਼ਿਟਿਵ ਵੀ ਤਾਂ ਇਸ ਫਿਲਮ 'ਚ ਕੀ ਐਸਾ ਹੈ ਭਾਜੀ ਇਹ ਫਿਲਮ ਦਾ ਨਾਂ ਹੈ ਵਾਈਲਡ ਵਾਈਲਡ ਪੰਜਾਬ ਬਹੁਤ ਹੀ ਵਾਈਲਡ ਫਿਲਮ ਹੈ ਇਹ ਪੋਜ਼ਿਟਿਵ ਵੇ ਮੇ ਜੋ ਜਿਨਕਾ ਬ੍ਰੇਕਅਪ ਹੋਤਾ ਹੈ ਠੀਕ ਹੈ ਉਨਕੋ ਸਮਝ ਨਹੀਂ ਆਤਾ ਕਿਆ ਕਰੇ ਵੋ ਓਵਰਕਮ ਨਹੀਂ ਕਰ ਪਾਤੇ ਉਸ ਦਰਦ ਸੇ ਤੋ ਜਬ ਵੋ ਫਿਲਮ ਯੇ ਦੇਖੇਂਗੇ ਔਰ ਸਮਝੇਂਗੇ ਤੋ ਆਈ ਥਿੰਕ ਉਨਕੇ ਲਈ ਬਹੁਤ ਈਜ਼ੀ ਹੋਗਾ ਪਿਆਰ ਸੇ ਨਿਕਲਣਾ ਜੋ ਨਿਕਲ ਨਹੀਂ ਪਾਤੇ ਨਾ ਲੋਕ ਈਜ਼ੀ ਹੋਗਾ ਵੋ ਸੀਖ ਲੇਂਗੇ ਯਾਰ ਆਈ ਐਮ ਓਵਰ ਯੂ ਬੋਲਣਾ ਕੈਸੇ ਜਿਸ ਤਰ੍ਹਾਂ ਆਈ ਲਵ ਯੂ ਬੋਲਣਾ ਜ਼ਰੂਰੀ ਹੈ ਨਾ ਲਾਈਫ ਮੇ ਵੈਸੇ ਆਈ ਐਮ ਓਵਰ ਯੂ ਬੋਲਣਾ ਵੀ ਬਹੁਤ ਜ਼ਰੂਰੀ ਹੈ ਲਾਈਫ ਮੇ ਜਬ ਪਿਆਰ ਹੋ ਜਾਤਾ ਲੋਕ ਬੋਲ ਦਿੱਤੇ ਜਬ ਪਿਆਰ ਖਤਮ ਹੋ ਜਾਤਾ ਨਾ ਲੋਕ ਡਰਤੇ ਹੈ ਕਿ ਯਾਰ ਮੈਂ ਬਦਨਾਮ ਹੋ ਜਾਊਂਗਾ ਮੇਰਾ ਪਿਆਰ ਖਤਮ ਹੋ ਗਿਆ ਲੇਕਿਨ ਮੈਂ ਬਦਨਾਮ ਨਹੀਂ ਹੋਣਾ ਚਾਹਤਾ ਇਸ ਲਈ ਉਹ ਖਿੱਚਦੇ ਰਹਿਤੇ ਵੋ ਟੋਕਸਿਕ ਹੋਤਾ ਹੈ ਤੋ ਆਈ ਥਿੰਕ ਯੇ ਫਿਲਮ ਯੇ ਫਿਲਮ ਬਹੁਤ ਜ਼ਰੂਰੀ ਹੈ ਨਹੀਂ ਮੈਂ ਪੂਰੀ ਕਾਪੀ ਕਰ ਦਿਆ ਭਾਈ ਹੈ ਕਾਪੀ ਕਰ ਦਿਆ ਪੂਰੀ ਇਸ ਨੇ ਵੀ ਤਾਂ ਮੇਰੀ ਸਟੋਰੀ ਬਤਾਈ ਥੀ ਨਾ ਮੈਨੇ ਕੁਝ ਬੋਲਾ ਮੈਨੇ ਕੁਝ ਬੋਲਾ ਨਹੀਂ ਨਾ ਹਾਂ ਤੋ ਯਹੀ ਹੈ ਬਹੁਤ ਜ਼ਰੂਰੀ ਹੈ ਆਈ ਐਮ ਓਵਰ ਯੂ ਬੋਲਣਾ ਔਰ ਯੇ ਫਿਲਮ ਜਬ ਦੇਖੇਂਗੇ ਸਾਰੇ ਵੋ ਆਈ ਹੋਪ ਸੀਖ ਪਾਏ ਔਰ ਕੋਈ ਵੀ ਰਿਲੇਸ਼ਨ ਐਸੇ ਲਟਕੇ ਨਾ ਔਰ ਅਗਰ ਖਤਮ ਵੀ ਹੋਤਾ ਹੈ ਤੋ ਰਿਸਪੈਕਟਫੁਲੀ ਖਤਮ ਹੋ ਕਿਆ ਬਾਤ ਕਿਆ ਬੋਲ ਬੋਲ ਦੋ ਆਈ ਐਮ ਓਵਰ ਯੂ ਆਈ ਐਮ ਓਵਰ ਯੂ ਸਨੀ ਭਾਜੀ ਹਾਂਜੀ ਜ਼ਰੂਰ ਯਾਰ ਮੈਨੂੰ ਲੱਗਦਾ ਕਿ ਜਿਹੜਾ ਫਿਲਮ ਦਾ ਟ੍ਰੇਲਰ ਸਟਾਰਟ ਹੁੰਦਾ ਆ
ਮੈਂ ਤਾਂ ਬਹੁਤ ਇੰਜੋਏ ਕੀਤਾ ਥੈਂਕ ਯੂ ਬਾਜੀ ਥੈਂਕ ਯੂ ਸੋ ਮਚ ਮੈਨੂੰ ਇਹ ਲੱਗਦਾ ਕਿ ਤੁਸੀਂ ਆਏ ਹੋ ਤਾਂ ਛਾਈ ਹੋ ਤਾਂ ਜ਼ਰੂਰ ਮੈਂ ਜਾਣਨਾ ਚਾਹੁੰਗਾ ਤੁਹਾਡੇ ਇਸ ਫਿਲਮ ਦੇ ਬਾਰੇ ਕਰੈਕਟਰ ਦੇ ਬਾਰੇ ਭਾਜੀ ਮੇਰੇ ਫਿਲਮ 'ਚ ਕਰੈਕਟਰ ਦਾ ਨਾਮ ਹੈ ਮਾਨ ਅਰੋੜਾ ਠੀਕ ਹੈ ਤੇ ਜੋ ਥੋੜ੍ਹਾ ਨੋਟੀ ਹੈ ਅਤੇ ਉਹਦਾ ਇੱਕ ਇੱਕ ਦਿਲ ਫੇਕ ਆਸ਼ਿਕ ਆ ਅਤੇ ਤੁਸੀਂ ਦੇਖਿਆ ਹੋਣਾ ਪਿਆਰ ਲਈ ਕਿਸੇ ਨੂੰ ਮਨਾ ਨਹੀਂ ਕਰਦਾ ਅਤੇ ਉਹਦਾ ਇੱਕ ਉਹ ਸਾਈਡ ਹੈ ਜਿਹੜਾ ਮੈਂ ਪਹਿਲੀ ਵਾਰੀ ਪਲੇ ਕੀਤਾ ਹੈ ਅਤੇ ਰਫ ਐਂਡ ਟਫ ਹੈ ਰੋ ਵੀ ਹੈਗਾ ਹੈ ਮੁੰਡਾ ਅਤੇ ਐਟ ਦ ਸੇਮ ਟਾਈਮ ਹੀ ਇਜ਼ ਵੈਰੀ ਲੋਇਲ ਟੂ ਦਾ ਫਰੈਂਡਸ ਅਤੇ ਆਪਣੇ ਦੋਸਤਾਂ ਲਈ ਉਹ ਕੁਛ ਵੀ ਕਰ ਸਕਦਾ ਹੈ ਅਤੇ ਕਿਸੇ ਵੀ ਹੱਦ ਤੱਕ ਜਾ ਸਕਦਾ ਹੈ ਅਤੇ ਤੁਸੀਂ ਜਿੱਦਾਂ ਦੇਖਿਆ ਹੋਣਾ ਫਿਲਮ 'ਚ ਟ੍ਰੇਲਰ 'ਚ ਬ੍ਰੇਕਅਪ ਇਹਦਾ ਹੁੰਦਾ ਹੈ ਅਤੇ ਫਿਰ ਅਸੀਂ ਸਾਰੇ ਮਿਲਦੇ ਹਾਂ ਇਕੱਠੇ ਪਲੈਨਿੰਗ ਹੁੰਦੀ ਹੈ ਅਤੇ ਸਭ ਦਾ ਵੱਖ ਵੱਖ ਕੈਰੈਕਟਰ ਹੈ ਉਹ ਸਾਰੇ ਕੈਰੈਕਟਰਸ ਮਿਲਦੇ ਨੇ ਅਤੇ ਉਸ ਹਿਸਾਬ ਨਾਲ ਫਿਰ ਕੀ ਟ੍ਰਿਪ ਕੀ ਕੀ ਹੁੰਦਾ ਹੈ ਕੀ ਨਹੀਂ ਹੁੰਦਾ ਅਨਫੋਲਡ ਹੁੰਦੀ ਹੈ ਚੀਜ਼ਾਂ ਓਬਜ਼ਰਵ ਕਰ ਪਾ ਰਿਹਾ ਕਿੰਨੀ ਡੀਸੈਂਸੀ ਆ ਮੁੰਡੇ 'ਚ ਕੋਈ ਕਹਿ ਸਕਦਾ ਕਿ ਟ੍ਰੇਲਰ ਜਿਹਨੇ ਇਸ ਤਰੀਕੇ ਨਾਲ ਖੱਪ ਪਾਈ ਆ ਨਹੀਂ ਉਹ ਤਾਂ ਫਿਰ ਕਰਨਾ ਪੈਂਦਾ ਨਾ ਕੈਮਰਾ ਨਹੀਂ ਭਾਜੀ ਬਟ ਬਹੁਤ ਅੱਛਾ ਥੈਂਕ ਯੂ ਜੀ ਥੈਂਕ ਯੂ ਸੋ ਮਚ ਹਾਂਜੀ ਯਾਰ ਤੁਹਾਡੇ ਬਾਰੇ ਤਾਂ ਮਤਲਬ ਸਾਨੂੰ ਆਲਮੋਸਟ ਪੂਰੇ ਪੰਜਾਬ ਨੂੰ ਹੀ ਪਤਾ ਆ ਐਂਡ ਸਾਨੂੰ ਹਰ ਵਾਰੀ ਅੱਛਾ ਫੀਲ ਹੁੰਦਾ ਜਦੋਂ ਵੀ ਤੁਸੀਂ ਯੂ ਨੋ ਇਨਸਾਨ ਵੈਸੇ ਸਕਸੈਸ ਯੂ ਨੋ ਹਾਈਟ ਅਚੀਵ ਕਰਨਾ ਤਾਂ ਚਾਹੁੰਦਾ ਹੀ ਆਪਣੀ ਗਰੋਥ ਤਾਂ ਚਾਹੁੰਦੇ ਚਾਹੁੰਦਾ ਬਟ ਸਾਨੂੰ ਸਾਡੇ ਭਰਾ ਦੀ ਗਰੋਥ ਦੇਖ ਕੇ ਬੜੀ ਖੁਸ਼ੀ ਥੈਂਕ ਯੂ ਵੀਰੇ ਥੈਂਕ ਯੂ ਸੋ ਮਚ ਹੁਣੇ ਵਾਈਲਡ ਵਾਈਲਡ ਪੰਜਾਬ 'ਚ ਜਿਹੜਾ ਕਰੈਕਟਰ ਹੈਗਾ ਚਾਰਾਂ ਦਾ ਤੁਸੀਂ ਪਲੀਜ਼ ਆਪਣੇ ਕਰੈਕਟਰ ਬਾਰੇ ਮੇਰੇ ਕਰੈਕਟਰ ਦਾ ਨਾਮ ਹੈ ਜੀ ਗੌਰਵ ਜੈਨ ਠੀਕ ਹੈ ਜਿਹੜਾ ਕਿ ਪਾਪਾਸ ਬੋਏ ਆ ਅਤੇ ਆਪਣੇ ਡੈਡੀ ਤੋਂ ਬਹੁਤ ਡਰਦਾ ਅਤੇ ਉਹ ਉਹਦਾ ਆਪਣਾ ਬਟ ਦੋਸਤਾਂ ਦੇ ਵਿੱਚ ਉਹਦਾ ਕੀ ਹੈ ਕਿ ਵਾਈਫ ਕਿਲਰ ਆ ਸਾਡੀ ਵਾਈਫ ਕਿਲ ਕਰਦਾ ਹੈ ਹਮੇਸ਼ਾ ਨੰਨਾ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ ਕਿ ਯਾਰ ਤੇਰਾ ਹਮੇਸ਼ਾ ਨੰਨਾ ਹੀ ਹੁੰਦਾ ਸੋ ਮੈਂ ਨੰਨਾ ਇਹਨਾਂ ਦਾ ਸਾਰਿਆਂ ਦਾ ਕਿ ਕੋਈ ਵੀ ਚੀਜ਼ ਕਰਨੀ ਹੁੰਦੀ ਹੈ ਤਾਂ ਪਹਿਲਾਂ ਮੈਂ ਕਹਿ ਦਿੰਦਾ ਯਾਰ ਨਹੀਂ ਇੱਦਾਂ ਨਹੀਂ ਹੋਣੀ ਚਾਹੀਦੀ ਹੈਗੀ ਅਤੇ ਨੋਨ ਵੈਜੀਟੇਰੀਅਨ ਆ ਦਾਰੂ ਪੀਂਦਾ ਨੀਗਾ ਅਤੇ ਇਹ ਸ਼ਰਾਬੀ ਬੰਦੇ ਸ਼ੁੱਧ ਸੰਸਕਾਰੀ ਦੇ ਸ਼ਰੀਫ ਲਾਉਂਦਾ ਹਾਂਜੀ ਸੋ ਉਹਦੇ ਕਰਕੇ ਜਦੋਂ ਇਹ ਰੋਡ ਟ੍ਰਿਪ ਪਲਾਨ ਹੁੰਦਾ ਤਾਂ ਉਦੋਂ ਵੀ ਮੇਰੀ ਮੇਰੇ ਵੱਲੋਂ ਰੁਕਾਵਟ ਹੁੰਦੀ ਹੈ ਕਿ ਪਲੀਜ਼ ਯਾਰ ਨਹੀਂ ਆਪਾਂ ਫਿਰ ਕਰ ਲਾਂਗੇ ਨਹੀਂ ਤੁਸੀਂ ਫੋਨ 'ਤੇ ਕਹਿ ਦਿਓ ਸੋ ਸਾਰਾ ਕੁਛ ਹੁੰਦਾ ਬਟ ਫਾਈਨਲੀ ਮੈਨੂੰ ਉਹਨਾਂ ਨਾਲ ਜਾਣਾ ਪੈਂਦਾ ਦੋਸਤੀ ਕਰਕੇ ਅਤੇ ਫਿਰ ਕੀ ਅੱਗੇ ਖੱਪ ਹੁੰਦੀ ਆ ਅਤੇ ਕਿਵੇਂ ਮੈਂ ਫਸਦਾ ਵਿੱਚ ਇਹਨਾਂ ਦੇ ਅਤੇ ਫਿਰ ਵਿੱਚ ਚੱਲਦਾ ਰਹਿੰਦਾ ਕਿ ਪਾਪਾ ਨੇ ਵੀ ਮਿਲਣਾ ਹਜੇ ਉਹਨਾਂ ਨੂੰ ਝੂਠ ਬੋਲ ਕੇ ਗਏ ਹੁੰਦੇ ਹਾਂ ਤਾਂ ਬਹੁਤ ਚੀਜ਼ਾਂ ਨੇ ਜਿਹੜੀਆਂ ਫਿਲਮ ਦੇਖਣ ਨੂੰ ਮਿਲਣਗੀਆਂ ਬਟ ਮੈਨੂੰ ਲੱਗਦਾ ਕਿ ਇਹ ਫਿਲਮ ਉਹ ਗਰੁੱਪ ਦੀ ਫਿਲਮ ਆ ਜਿਹੜੇ ਕਿ ਜਦ ਤੁਸੀਂ ਫਿਲਮ ਦੇਖੋਗੇ ਤੁਹਾਨੂੰ ਲੱਗੂਗਾ ਕਿ ਯਾਰ ਸਾਡਾ ਹੀ ਹੈ ਤਾਂ ਯਾਰ ਹਾਂਜੀ ਸੋ ਉਹਦੇ ਜਿਹੜੀ ਜਿੰਨੀਆਂ ਮਸਤੀਆਂ ਕੀਤੀਆਂ ਫਿਲਮ ਦੇ ਵਿੱਚ ਕਿਉਂਕਿ ਸਾਰਾ ਆਲਮੋਸਟ ਰੋਡ ਟ੍ਰਿਪ ਗੱਡੀ ਦੇ ਵਿੱਚ ਸ਼ੂਟ ਕਰਦੇ ਸੀ ਗੱਡੀ ਸ਼ੂਟ ਕੀਤਾ ਸੋ ਜਿੱਥੇ ਤੱਕ ਕਦੇ ਢਾਬੇ 'ਤੇ ਰੁਕਿਆ ਕਿਤੇ ਕਿਸੇ ਦੇ ਵਿਆਹ 'ਤੇ ਚਲੇ ਗਏ ਮਤਲਬ ਸਾਰੀਆਂ ਚੀਜ਼ਾਂ ਐਵੇਂ ਦੀਆਂ ਨੇ ਜਿਹੜੀਆਂ ਕਿ ਜਦੋਂ ਟੋਲਾ ਆਪਾਂ ਕਹਿੰਦੇ ਹਾਂ ਕਿ ਗਰੁੱਪ ਦੇ ਵਿੱਚ ਜਾਂਦੇ ਹਾਂ ਤਾਂ ਉਹ ਚੀਜ਼ਾਂ ਕਰਦੇ ਰਹਿੰਦੇ ਆ ਸਾਰੇ ਜਾਣੇ ਐਂਡ ਪੁੱਤਰਲੇਖਾ ਜੀ ਜੀ ਆਪਕੇ ਤਾਂ ਵੈਸੇ ਘਰ ਸੇ ਹੀ ਯੂ ਨੋ ਇੱਕ ਟੈਲੈਂਟ ਸ਼ੁਰੂ ਹੋਤਾ ਹੈ ਲਾਈਕ ਯੂ ਨੋ ਰਾਜਕੁਮਾਰ ਰਾਓ ਜੀ ਐਂਡ ਹਮੇ ਉਨਕਾ ਕਰੈਕਟਰ ਦੇਖ ਕੇ ਜਿਤਨੀ ਖੁਸ਼ੀ ਹਮੇਸ਼ਾ ਹੋਤੀ ਹੈ ਵੈਸੇ ਐਕਸਾਈਟਡ ਹਮ ਆਪਕੇ ਕਰੈਕਟਰ ਕੋ ਲੈ ਕੇ ਵਾਈਲਡ ਵਾਈਲਡ ਪੰਜਾਬ ਮੇ ਮੈਂ ਵੀ ਬਹੁਤ ਐਕਸਾਈਟਡ ਹੂੰ ਮੇਰੇ ਕਰੈਕਟਰ ਕੋ ਲੈ ਕੇ ਕਿਉਂਕਿ ਪਹਿਲੇ ਤੋਂ ਦਿਸ ਇਜ਼ ਮਾਈ ਫਸਟ ਕਾਮੇਡੀ ਫਿਲਮ ਤੋ ਮੈਂ ਤਾਂ ਉਸੀ ਸੇ ਬਹੁਤ ਖੁਸ਼ ਹੂੰ ਕਿ ਮੈਨੇ ਇੱਕ ਕਾਮੇਡੀ ਕਰੀ ਆਪਣੀ ਜ਼ਿੰਦਗੀ ਮੈਂ ਸੈਕਿੰਡ ਥਿੰਗ ਰਾਧਾ ਜੋ ਹੈ ਵੋ ਬਚਪਨ ਸੇ ਮੇਰਾ ਯਹੀ ਮਨ ਥਾ ਜਬ ਵੀ ਮੈਂ ਡੀ ਟੀ ਐਲ ਜੇ ਯਾ ਦੇਵ ਡੀ ਯਾ ਪੰਜਾਬ ਕੀ ਕੋਈ ਫਿਲਮ ਦੇਖਤੀ ਥੀ ਕਿਉਂਕਿ ਜ਼ਿਆਦਾਤਰ ਤੋਂ ਮਤਲਬ ਨੌਰਥ ਸੀ ਬਣਤੀ ਹੈ ਨਾ ਤੋ ਮੁਝੇ ਲੱਗਦਾ ਥਾ ਕਿ ਯਾਰ ਮੁਝੇ ਵੀ ਖੇਤੋਂ ਮੈਂ ਦੌੜਨਾ ਹੈ ਮੁਝੇ ਵੀ ਖੇਤੋਂ ਮੈਂ ਜਾ ਕੇ ਯੂ ਨੋ ਸ਼ੂਟ ਕਰਨਾ ਹੈ ਔਫਕੋਰਸ ਹਮ ਖੇਤੋਂ ਮੈਂ ਨਹੀਂ ਥੇ ਉਸਕੇ ਆਸ ਪਾਸ ਥੇ ਬਟ ਆਈ ਵਾਜ਼ ਵੈਰੀ ਸੈਟਿਸਫਾਈਡ ਐਜ਼ ਐਨ ਐਕਟਰ ਦੈਟ ਚਾਈਲਡ ਦੈਟ ਡ੍ਰੀਮਡ ਆਫ ਕਮਿੰਗ ਟੂ ਪੰਜਾਬ ਐਂਡ ਸ਼ੂਟਿੰਗ ਹਿਅਰ ਵੋ ਵੀ ਡ੍ਰੀਮ ਕੰਪਲੀਟ ਹੋ ਗਿਆ ਐਂਡ ਇਤਨੇ ਅੱਛੇ ਕੋ ਐਕਟਰਸ ਥੇ ਹਮਾਰਾ ਜੋ ਡਾਇਰੈਕਟਰ ਥਾ ਹੀ ਹੈਡ ਸੱਚ ਕਲੀਅਰ ਵਿਜ਼ਨ ਅਬਾਊਟ ਈਚ ਆਫ ਆਰ ਕੈਰੈਕਟਰਸ ਕਿਉਂ ਹੱਸ ਰਹੇ ਹੋ ਪਾਂਜੀ ਤੋ ਯਾ ਇੱਕ ਚੀਜ਼ ਮੈਂ ਆਪਕੋ ਕੰਪਲੀਮੈਂਟ ਕਰਨਾ ਚਾਹੂੰਗਾ ਕਿ ਆਪ ਪੰਜਾਬ ਮੇਂ ਆਏ ਹੋ ਜੀ ਤੋ ਸੂਟ ਬਹੁਤ ਅੱਛਾ ਲੱਗ ਰਿਹਾ ਹਾਂਜੀ ਥੈਂਕ ਯੂ ਪੰਜਾਬ ਮੇਂ ਆਏ ਔਰ ਪਟੋਲਾ ਨਹੀਂ ਪਹਿਨਾ ਤੋ ਕੈਸੇ ਹੋਗਾ ਯੈਸ ਐਂਡ ਸਿਮਰ ਭਾਜੀ ਵਰੁਣ ਭਾਈ ਅਤੇ ਮਨਜੋਤ ਭਾਈ ਨੂੰ ਤੁਸੀਂ ਆਲਰੇਡੀ ਕੰਮ ਕਰ ਚੁੱਕੇ ਹੋ ਹੈ ਨਾ ਇਹ ਪੂਰੀ ਕਾਸਟ ਜਿਵੇਂ ਜੱਸੀ ਵੀਰਾ ਸਨੀ ਭਾਜੀ ਪੱਤਰਲੇਖਾ ਜੀ ਫੁਕਰੇ ਤੋਂ ਬਾਅਦ ਤੁਹਾਡੀ ਹੈ ਨਾ ਤੁਸੀਂ ਹੋਰ ਵੀ ਬਹੁਤ ਸਾਰੀ ਫਿਲਮਸ ਕੀਤੀਆਂ ਨੇ ਇਹ ਵਾਈਲਡ ਵਾਈਲਡ ਪੰਜਾਬ ਦਾ ਡਾਇਰੈਕਟ ਕਰਨ ਬਾਰੇ ਤੁਸੀਂ ਕਿਵੇਂ ਯੂ ਨੋ ਸੋਚਿਆ ਕਿ ਇਹਨਾਂ ਨਾਲ ਕੰਮ ਕਰਨਾ ਤਾਂ ਈਜ਼ੀ ਸੀਗਾ ਬਟ ਇਹ ਜਿਹੜੀ ਸਾਡੀ ਬਾਕੀ ਕਾਸਟ ਆ ਇਹਨਾਂ ਨਾਲ ਤੁਹਾਡਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਆ ਆਲ ਓਵਰ ਮੈਨੂੰ ਲੱਗਦਾ ਕਿ ਭਾਵੇਂ ਤੁਸੀਂ ਪਹਿਲਾਂ ਕੰਮ ਕੀਤਾ ਵੀ ਹੋਵੇ ਬਟ ਸਾਰੀ ਯੂ ਨੋ ਕਾਸਟ ਦੇ ਨਾਲ ਨਾ ਕੁਛ ਨਵੀਆਂ ਚੀਜ਼ਾਂ ਐਡ ਹੋ ਜਾਂਦੀਆਂ ਨੇ ਉਹ ਐਕਸਪੀਰੀਅੰਸ ਨਵਾਂ ਬਣ ਜਾਂਦਾ ਯਾਰ ਸਭ ਤੋਂ ਪਹਿਲਾਂ ਤਾਂ ਡਾਇਰੈਕਟ ਕਰਨ ਲਈ ਆਪਾਂ ਪੰਨੇ ਪੜੀਦਾ ਹੁੰਦਾ ਹਾਂ ਅਤੇ ਉਹ ਸਕ੍ਰਿਪਟ ਹੀ ਇੰਨੀ ਉਹ ਕਹਿੰਦੇ ਨੇ ਘੈਂਟ ਸੀਗੀ ਕਿ ਪੜ੍ਹਦੇ ਹੀ ਮਨ ਕਰੇ ਕਿ ਨਹੀਂ ਇਹ ਤਾਂ ਬਣਨੀ ਚਾਹੀਦੀ ਹੈ ਇਹ ਤਾਂ ਹੋਣੀ ਚਾਹੀਦੀ ਹੈ ਅਤੇ ਜਿੱਦਾਂ ਦਾ ਕਲੋਲ ਸੀਗਾ ਸਕ੍ਰਿਪਟ 'ਚ ਜਿੱਦਾਂ ਦਾ ਖਲੇਰ ਸੀਗਾ ਅਤੇ ਉਹਦੇ ਵਾਸਤੇ ਜਿਹੜੇ ਲੁੱਕ ਹੀ ਚਾਹੀਦੇ ਸੀ ਅਤੇ ਜਦੋਂ ਇਹਨਾਂ ਦੇ ਸਾਰਾ ਅਨਸੋਂਬਲ ਹੋਇਆ ਅਤੇ ਉਹ ਨਾ ਦਿਖ ਜਾਂਦੀ ਪਿਕਚਰ ਨਾ ਇੱਕ ਵਾਰੀ
ਜਦੋਂ ਸਭ ਦੀ ਸ਼ਕਲਾਂ ਵੇਖਦੇ ਹੋ ਕਿ ਹਾਂ ਇਹ ਕਿਰਦਾਰ ਨੇ ਅਤੇ ਇਹ ਹੁਣ ਬਣੇਗੀ ਪਿਕਚਰ, ਹਾਂਜੀ, ਅਤੇ ਬਹੁਤ ਘੱਟ ਹੁੰਦਾ ਕਿ ਯਾਰ ਤੁਸੀਂ ਇਹਨ ਸਭ ਨੂੰ ਦੇਖ ਕੇ ਨਾ ਇੱਕਦਮ ਸਪਾਰਕ ਆ ਜਾਂਦਾ ਕਿ ਹਾਂ ਯਾਰ ਇਹ ਪਿਕਚਰ ਦਿਖ ਗਈ। ਬਟ ਟੱਚਵੁੱਡ ਇਹਦੇ ਨਾਲ ਉਹ ਹੋ ਗਿਆ ਕਿ ਜਿੱਦਾਂ ਇਹ ਸਾਰੇ ਇਕੱਠੇ ਹੋਏ, ਸਕ੍ਰਿਪਟ ਸਭ ਨੇ ਅਸੀਂ ਰੀਡਿੰਗ ਕੀਤੀ, ਅਤੇ ਉਹ ਪਹਿਲੀ ਰੀਡਿੰਗ ਦੇ ਬਾਅਦ ਹੀ ਸਮਝ ਆਏ ਕਿ ਯਾਰ ਇਹ ਖੰਨਾ ਹੈ, ਇਹ ਰਾਧਾ ਹੈ, ਜੈਨ ਹੈ, ਉਹ ਅਰੋੜਾ ਹੈ ਅਤੇ ਉਹ ਹੰਨੀ ਹੈ। ਅਤੇ ਉਸ ਤੋਂ ਬਾਅਦ ਮੇਰੇ ਖਿਆਲ ਤੋਂ ਰੀਡਿੰਗ, ਪਹਿਲੀ ਰੀਡਿੰਗ ਤੋਂ ਡੇਢ ਦੋ ਮਹੀਨੇ ਬਾਅਦ ਅਸੀਂ ਸ਼ੂਟਿੰਗ 'ਤੇ ਚਲੇ ਗਏ ਸੀਗੇ, ਅਤੇ ਇੰਨੀ ਅਸੀਂ ਉਹ ਖੁਜਲੀ ਸੀ ਨਾ ਕਿ ਨਹੀਂ ਹੁਣ ਚਲੋ, ਕਿਉਂਕਿ ਹੁਣ ਸਾਨੂੰ ਦਿਖ ਗਈ ਹੈ ਪਿਕਚਰ ਅਤੇ ਜਾ ਕੇ ਹੁਣ ਬਣਾਈਏ, ਅਤੇ ਉਹ ਵਾਜ਼ ਵੈਰੀ ਹੈਪੀ ਐਕਸਪੀਰੀਅੰਸ। ਸੋ ਪਲੀਜ਼ ਵੈਲਕਮ ਜੀ ਹਮਾਰਾ ਸਭ ਸੇ ਪਿਆਰਾ ਆਰਟਿਸਟ ਢਿੱਕ ਚੀਕੀ ਢਿੱਕ ਚੀਕੀ ਢਿੱਕ ਚੀਕੀ ਢਾ ਐਂਡ ਵਰੁਣ ਭਾਅ ਜੀ, ਤੁਹਾਡੇ ਕਰੈਕਟਰ ਦੀ ਸਾਰਿਆਂ ਨੂੰ ਬਹੁਤ ਐਕਸਾਈਟਮੈਂਟ ਹੁੰਦੀ ਹੈ ਕਿ ਵਰੁਣ ਭਾਅ ਜੀ ਐਤਕੀ ਆਉਣ ਦੇ ਆਪਣਾ ਚੱਬੀ ਜਿਹਾ ਪਿਆਰਾ ਜਿਹਾ ਕਰੈਕਟਰ ਫਿਰ ਚੱਬੀ ਜਿਹਾ ਪਿਆਰਾ ਜਿਹਾ ਕਰੈਕਟਰ। ਹਾਂ ਮਤਲਬ ਕਿਉਂਕਿ ਹੁੰਦੇ ਰਹਿਣਾ ਮੇਰਾ ਲੱਗਦਾ ਕਿ ਜਦੋਂ ਮੈਂ ਬਾਹਰ ਸੀਗਾ ਨਾ, ਮੈਂ ਨਾਮ ਨਹੀਂ ਲਊਂਗਾ, ਕੁੜੀ ਕਹਿੰਦੀ ਕਿ ਸਾਰੇ ਬੜੇ ਸੋਹਣੇ ਲੱਗ ਰਹੇ, ਕਹਿੰਦੀ ਪਰ ਵਰੁਣ ਦੇਖ ਕੇ ਨਾ ਮੈਨੂੰ ਕਿਊਟ ਵਾਈਬ ਆਉਂਦੀ ਹੈ ਨਾ, ਮੈਂ ਕੀ ਦੱਸਾਂ। ਥੈਂਕ ਯੂ ਯਾਰ, ਥੈਂਕ ਯੂ ਸੋ ਮਚ ਭਾਈ, ਇਸ ਫਿਲਮ ਦਾ ਭਾਈ ਜ਼ਰੂਰ ਆਪਣੇ ਬਾਰੇ ਦੱਸੋ। ਥੈਂਕ ਯੂ ਭਾਈ ਜੀ, ਬਹੁਤ ਬਹੁਤ ਹੀ ਬਹੁਤ ਵਧੀਆ ਇੰਟਰਸਟਿੰਗ ਜੀ ਫਿਲਮ ਆ, ਬਹੁਤ ਕਰੀਜ਼ੀ ਵੈਕੀ ਜੀ ਫਿਲਮ ਹੈਗੀ ਆ, ਅਤੇ ਅਟੈਂਪਟ ਕੀਤਾ ਭਾਅ ਜੀ, ਔਰ ਹਮੇਸ਼ਾ ਤੋਂ ਅਟੈਂਪਟ ਹੁੰਦਾ ਕਿ ਕੁਛ ਅਤਰੰਗੀ ਕਰੀਏ, ਕੁਛ ਕਲੋਲੀ ਕਰੀਏ। ਇਹਦੇ ਨਾਲ ਵੀ ਜਿੱਦਾਂ ਪਹਿਲਾਂ ਜਿੱਦਾਂ ਫਿਲਮਾਂ ਸੀਗੀਆਂ ਜਿੱਦਾਂ ਫੁਕਰੇ, ਯੂਨੋ ਬਹੁਤ ਇੱਕ ਵਾਈਲਡ ਵਰਲਡ ਸਾ ਥਾ, ਉਹ ਵੈਕਡ ਆਊਟ ਵਰਲਡ ਸਾ ਥਾ, ਅਤੇ ਰਿਲੇਟੇਬਿਲਿਟੀ ਛਿਛੋਰੇ ਦੇ ਨਾਲ ਜਿੱਦਾਂ ਕਾਲਜ ਦੀ ਕਹਾਣੀਆਂ ਇਹ ਕੁਛ ਹੈ, ਫਿਰ ਉਸ ਤੋਂ ਬਾਅਦ ਰੂਹੀ ਅਤਰੰਗੀ। ਇਹ ਪਹਿਲਾ ਅਟੈਂਪਟ ਹੈਗਾ ਆ ਸੇਮ ਜੋਨਰ, ਸੇਮ ਵਰਲਡ, ਸੇਮ ਅੰਬਰੇਲਾ ਜਿਹੜੀ ਕਾਮੇਡੀ ਹੈਗੀ ਆ ਉਹਦੇ ਅੰਦਰ ਇੱਕ ਨਵੀਂ ਚੀਜ਼ ਕਰਨ ਦਾ, ਜਿਹੜੀ ਹੈਗੀ ਆ ਡਰੰਕ ਕਾਮੇਡੀ ਜਿਹੜੀ ਹੈਗੀ। ਇਟਸ ਲਾਈਕ ਮੈਂ ਮੰਨਦਾ ਕਿ ਤਾਂ ਪੂਰੀ ਡਰੰਕ ਫਿਲਮ ਆ, ਕਲੋਲਾਂ ਹੋ ਰਹੀਆਂ ਪੂਰੀ। ਮੈਂ ਇੱਕ ਚੀਜ਼ ਐਡ ਕਰਨੀ ਚਾਹੁੰਗਾ, ਜਿਵੇਂ ਚੂਚਾ ਹਿੱਟ ਹੋਇਆ ਸੀਗਾ ਨਾ, ਇਸ ਟਾਈਮ ਦੇਖੋ ਜਿੰਨਾ ਤੁਸੀਂ ਆਈ ਐਮ ਓਵਰ ਯੂ ਕਰਤਾ ਨਾ ਹਿੱਟ, ਕਿੰਨਿਆਂ ਨੇ ਆਪਣੀ ਰਿਲੇਸ਼ਨਸ਼ਿਪ ਇਸ ਚੱਕਰ 'ਚ ਆਪਣੇ ਸੁਣਨ ਵਾਸਤੇ ਕੈਂਸਲ ਕਰਨੇ ਕਿ ਇਹ ਵਰਡ ਕਹਿਣ ਵਾਸਤੇ ਆਈ ਐਮ ਓਵਰ ਯੂ, ਆਈ ਐਮ ਓਵਰ ਯੂ ਜਿੰਨਾ ਤੁਸੀਂ ਵਾਇਰਲ ਕੀਤਾ ਹੋਇਆ। ਨਹੀਂ ਨਹੀਂ, ਥੈਂਕ ਯੂ, ਥੈਂਕ ਯੂ ਭਾਅ ਜੀ। ਆਈ ਥਿੰਕ ਪੂਰਾ ਕ੍ਰੈਡਿਟ ਜਿਹੜਾ ਹੈਗਾ ਆ ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ, ਪੂਰੀ ਨੈਟਫਲਿਕਸ ਦੀ ਟੀਮ ਦਾ ਹੈਗਾ, ਜਿਹੜੀ ਉਹਨਾਂ ਦੀ ਕੈਂਪੇਨ ਹੈਗੀ ਆ ਬਹੁਤ ਕ੍ਰੇਜ਼ੀ ਕੈਂਪੇਨ, ਇਹਨਾਂ ਨੇ ਸ਼ੁਰੂਆਤ ਹੀ ਬਹੁਤ ਇੰਟਰਸਟਿੰਗ ਤਰੀਕੇ ਨਾਲ ਕੀਤੀ ਸੀ, ਜਿਹੜੀ ਹੋਲਡਿੰਗ ਲਾਈਆਂ ਸੀਗੀਆਂ ਆਈ ਐਮ ਓਵਰ ਯੂ ਦੀ। ਅਤੇ ਆਈ ਥਿੰਕ ਭਾਅ ਜੀ ਖੰਨਾ ਦਾ ਜਿਹੜਾ ਕਿਰਦਾਰ ਹੈਗਾ ਆ, ਡਰੰਕ ਹੈਗਾ ਆ, ਰੇਜ ਹੈਗੀ ਆ ਬਹੁਤ ਅੰਦਰ, ਇਮੋਸ਼ਨਲੀ ਬਹੁਤ ਹਰਟ ਆਦਮੀ ਆ, ਅਤੇ ਇੱਕਦਮ ਨਿਕਲਿਆ ਹੋਇਆ ਉਹਨੂੰ ਸਿਰਫ ਆਪਣੀ ਇੱਕ ਸਹੇਲੀ ਨੂੰ ਜਾ ਕੇ ਬੋਲਣਾ ਆਈ ਐਮ ਓਵਰ ਯੂ, ਉਹਨੂੰ ਉਹ ਕਲੋਜ਼ਰ ਚਾਹੀਦਾ, ਅਤੇ ਉਹ 2.5 ਘੰਟੇ ਦਾ ਸਫ਼ਰ ਕਿਸ ਤਰੀਕੇ ਨਾਲ ਕਲੋਲਾਂ ਹੁੰਦੀਆਂ ਰਹਿੰਦੀਆਂ, ਮੈਡ ਐਡਵੈਂਚਰਸ ਹੁੰਦੇ ਰਹਿੰਦੇ ਭਾਅ ਜੀ। ਮੈਂ ਨਹੀਂ ਬੋਲਿਆ, ਮੈਨੂੰ ਕਿਸੇ ਕੁੜੀ ਨੇ ਬੋਲਿਆ ਸੀਗਾ, ਮੈਨੂੰ ਨਹੀਂ ਨਹੀਂ ਮੈਨੂੰ ਬਿਨਾਂ ਦਾਰੂ ਤੋਂ ਬੋਲਤਾ ਸੀਗਾ ਭਾਅ ਜੀ, ਮੈਨੂੰ ਤਾਂ ਚਾਹ ਤੇ ਬੋਲਤਾ ਸੀ, ਚਾਹ ਤੇ ਬੋਲਤਾ ਸੀਗਾ, ਅਤੇ ਆਈ ਥਿੰਕ ਕਾਲਜ ਟਾਈਮ ਦੇ ਅੰਦਰ, ਅਤੇ ਆਈ ਥਿੰਕ ਉਹ ਸਾਰੀ ਜਿਹੜੀ ਖੁੰਦਕ ਹੈਗੀ ਆ ਉਹ ਕੱਢੀ ਆ ਇਸ ਫਿਲਮ ਦੇ, ਬਿਲਕੁਲ ਆਈ ਹੋਪ ਦੇਖ ਰਹੀ ਹੋਏ, ਤਾਂ ਬਹੁਤ ਐਡਵੈਂਚਰਸ ਆ ਭਾਜੀ, ਬੜੀ ਫਿਲਮ ਹੈਗੀ ਆ, ਦੋਸਤਾਂ ਦੀ ਕਹਾਣੀ ਹੈਗੀ ਆ, ਜਿੱਦਾਂ ਜਿੱਦਾਂ ਦੇ 4-5-6 ਦੋਸਤ ਜਦੋਂ ਇੱਕ ਰੋਡ ਟ੍ਰਿਪ 'ਤੇ ਜਾਂਦੇ ਆ, ਕੀ ਚੀਜ਼ਾਂ ਹੁੰਦੀਆਂ, ਕਿਸ ਭਾਸ਼ਾ 'ਚ ਉਹ ਗੱਲ ਕਰਦੇ ਆ, ਕੀ ਕਲੋਲਾ ਕਰਦੇ ਆ, ਉਹ ਪੂਰਾ ਵਾਈਲਡ ਵਾਈਲਡ ਪੰਜਾਬ। ਮੈਨੂੰ ਇੱਕ ਗੱਲ ਦੱਸੋ, ਮੈਂ ਇਹਨਾਂ ਸਾਰਿਆਂ ਕੋਲ ਪੁੱਛਣਾ ਚਾਹੂੰਗਾ, ਤੁਸੀਂ ਚਾਰ ਹੀ ਗੱਡੀ ਜਦੋਂ ਬੈਠੇ ਸੀਗੇ, ਮੈਂ ਕਿਹਾ ਚਲੋ ਇਸ ਵਾਰ ਪੁੱਛਣਾ ਤਾਂ ਵਾਜਿਬ ਆ ਕਿ ਇਹ ਚਾਰਾਂ ਬਾਰੇ, ਤਿੰਨਾਂ ਬਾਰੇ ਵਰੁਣ ਭਾਈ ਜਦੋਂ ਤੁਸੀਂ ਸੈੱਟ 'ਤੇ ਕੰਮ ਕਰ ਰਹੇ ਸੀਗੇ, ਕਿਉਂਕਿ ਨਾ ਜਦੋਂ ਫਿਲਮ ਆਪਾਂ ਕਰਦੇ ਹਾਂ ਇੱਕ ਅਲੱਗ ਐਕਸਪੀਰੀਅੰਸ ਨਾਲ ਜੁੜ ਜਾਂਦਾ, ਮਾੜੀ ਅਤੇ ਚੰਗੀ ਹਰਕਤ ਕਿਹਦੀ ਕਿਹਦੀ ਤੁਹਾਨੂੰ, ਮੈਨੂੰ ਦੱਸੋ ਮਾੜ ਜਾ, ਮਨਜੋਤ ਭਾਈ ਤੋਂ ਸ਼ੁਰੂ ਕਰੋ ਪਹਿਲਾਂ, ਸਭ ਤੋਂ ਮਾੜੀ ਅਤੇ ਚੰਗੀ ਹਰਕਤ ਕੀ ਹੈ ਇਹਨਾਂ 'ਚ? ਸਭ ਤੋਂ ਮਾੜੀ ਅਤੇ ਚੰਗੀ ਹਰਕਤ, ਇਹ ਦੱਸਣ ਐਸਾ 'ਚ ਕੋਈ ਨਹੀਂ ਤੁਸੀਂ ਲੁਕਾਉਣਾ ਲੁਕਾਉਣਾ। ਮਾੜੀ ਹਰਕਤ ਭਾਅ ਜੀ ਇਹਦੀ ਇਹ ਆ, ਟਾਈਮ ਬਹੁਤ ਆਉਂਦਾ ਤਿਆਰ ਹੋਣ 'ਚ, ਟਾਈਮ ਬਹੁਤ ਆਉਂਦਾ ਤਿਆਰ ਹੋਣ 'ਚ, ਉਹ ਇਹਨੂੰ ਬਹੁਤ ਟਾਈਮ ਲੱਗਦਾ ਭਾਅ ਜੀ ਤਿਆਰ ਹੋਣ ਨੂੰ, ਇਹ 2 ਘੰਟੇ ਲੱਗਦਾ ਮਿਨੀਮਮ ਤੋਂ ਮਿਨੀਮਮ ਤਿਆਰ ਹੋਣ ਨੂੰ। ਰੈਡੀ ਚਲੋ ਪੱਗ ਬੰਨਣ ਨੂੰ ਟਾਈਮ ਲੱਗਦਾ ਲੱਗਦਾ, ਜਦੋਂ ਸੈੱਟ 'ਤੇ ਆ ਜਾਂਦੀ ਉਸ ਤੋਂ ਬਾਅਦ ਸਪੈਸ਼ਲ ਜਿਹੜਾ ਟਾਈਮ ਲੱਗਦਾ ਮੁੱਛਾਂ ਨੂੰ ਲੱਗਦਾ ਸੀਗਾ, ਅਤੇ ਇੱਕ ਬੰਦਾ ਇਹਨਾਂ ਨੇ ਪੱਕਾ ਰੱਖਿਆ ਸੀ ਜਿਹਨੂੰ ਧਿਆਨ ਇਹ ਹੁੰਦਾ ਸੀ ਮੁੱਛ ਥੱਲੇ ਜਾਣ ਹੀ ਨਹੀਂ ਚਾਹੀਦੀ। ਫਿਲਮਾਂ ਵਿੱਚ ਹੀ ਮੁੱਛਾਂ ਦਾ ਬੜਾ ਵਧੀਆ ਕਨਸੈਪਟ ਤੁਸੀਂ ਐਡ ਕੀਤਾ ਕਿ ਮੁੱਛਾਂ ਹਮੇਸ਼ਾ ਖੁੰਡੀਆਂ ਹੀ ਰਹਿਣੀ ਚਾਹੀਦੀ। ਹਾਂ ਜੀ, ਸੋ ਉਹ ਇਹਨਾਂ ਦਾ ਪ੍ਰੋਪਰ ਕਰੈਕਟਰ ਸੀਗੇ ਇਹ, ਸੋ ਕੈਮਰਾ ਰੋਲ ਵੀ ਹੋ ਜਾਂਦਾ ਸੀ, ਪਰ ਜਿਵੇਂ ਅੱਜ ਤੁਹਾਡੀ ਭਾਅ ਜੀ ਇੱਕ ਮੁੱਛ ਦਾ ਬਾਲ ਬਾਹਰ, ਬਿਲਕੁਲ ਹੁਣ ਸਹੀ ਹੋ ਗਿਆ ਭਾਅ ਜੀ, ਗੁੱਡ। ਐਂਡ ਜਸੀ ਭਾਈ ਜਦੋਂ ਤੁਹਾਡੇ ਕੋਲ ਮਾਈਕ ਆ ਹੀ ਗਿਆ, ਹਾਂਜੀ ਤੁਸੀਂ ਮੈਨੂੰ ਦੱਸੋ ਮਾੜੇ ਵਰੁਣ ਭਾਈ ਦੀ ਸਭ ਤੋਂ ਮਾੜੀ ਹਰਕਤ। ਕੋਈ ਮਾੜੀ ਹਰਕਤ ਨਹੀਂ ਹੈ ਜੀ, ਤਾਂ ਜਿਹੜੀ ਹੈਗੀ ਆ ਫਿਰ ਮੈਂ ਕੈਮਰੇ ਤੇ ਨਹੀਂ ਦੱਸ ਸਕਦਾ। ਜਿੱਦਾਂ ਦੀ ਫਰਕ ਤਾਂ ਫਿਲਮਾਂ 'ਚ ਕਰਦੇ ਨੇ, ਮਿਹਨਤ ਨਹੀਂ ਲੱਗਦਾ ਕਿ ਮਾੜੀ ਹਰਕਤ ਨਹੀਂ ਹੋਊਗੀ।
ਨਹੀਂ ਨਹੀਂ ਤਾਂ ਬਹੁਤ ਕਿਊਟ ਬੰਦੇ ਨੇ ਜੀ ਤੁਸੀਂ ਇਹਨਾਂ ਦਾ ਹੋਰ ਜਿੰਨੇ ਤੁਸੀਂ ਆਪ ਤਾਂ ਕਹਿ ਕੇ ਹਟੇ ਹੋ ਕੁੜੀ ਨੇ ਬਾਹਰ ਗਿਆ ਉਹਨਾਂ ਨੂੰ ਬਹੁਤ ਕਿਊਟ ਹੋਣਾ ਅਲੱਗ ਚੀਜ਼ ਹੈ ਬਟ ਅੰਦਰ ਕੋਈ ਨਾ ਕੋਈ ਬੰਦਾ ਤਾਂ ਕਲੋਲੀ ਜਿਹੜਾ ਬੰਦਾ ਹੁੰਦਾ ਐਟਲੀਸਟ ਥੋੜੀ ਬਹੁਤੀ ਚੀਜ਼ ਤਾਂ ਹੁੰਦੀ ਹੁੰਦੀ ਹੈ ਮਾੜੀ ਹਰਕਤ ਮੈਂ ਦੱਸਿਆ ਕਿ ਆ ਦੇਖੋ ਥੋੜਾ ਚੈਨਲ ਦਾ ਨਾਮ ਲਿਖਿਆ ਤੇ ਕੈਮਰੇ ਆਨ ਨੇ ਫਿਰ ਮੈਂ ਕਹਿ ਦੂੰਗਾ ਫਿਰ ਤਾਂ ਫਾਇਦਾ ਨਹੀਂ ਸੀ ਮੈਂ ਐਦਾਂ ਦੀ ਜਿਹੜੀ ਕੈਮਰੇ ਤੇ ਕਹਿ ਸਕੂੰ ਅਸੀਂ ਆਪਸ ਸ਼ੇਅਰ ਕਰ ਲਾਂਗੇ ਵੀਰੇ ਮੈਂ ਤੁਹਾਨੂੰ ਬਾਅਦ ਚ ਦੱਸਦਾ ਮੈਨੂੰ ਪਤਾ ਹੀ ਹੈ ਮੈਨੂੰ ਦੱਸਦਾ ਕਈ ਚੀਜ਼ਾਂ ਤੁਸੀਂ ਉਹਨਾਂ ਨੂੰ ਦੱਸਿਆ ਨਾ ਡਰੰਕ ਫਿਲਮ ਆਏ ਹਾਂਜੀ ਠੀਕ ਹੈ ਬਸ ਇੰਨਾ ਕੀ ਆਈਡੀਆ ਬਹੁਤ ਹੈ ਤੁਸੀਂ ਦੱਸੋ ਜੱਸੀ ਭਾਈ ਦੀ ਜੱਸੀ ਭਾਈ ਦੀ ਮਾੜੀ ਹਰਕਤ ਮਾੜੀ ਹਰਕਤ ਜੱਸੀ ਭਾਈ ਦੀ ਜੱਸੀ ਭਾਈ ਸਾਡੇ ਨਾਲ ਚਿੱਲ ਨਹੀਂ ਕਰਦੇ ਆ ਦੇਖ ਲਓ ਦੇਖ ਲਓ ਨਹੀਂ ਨਹੀਂ ਕਿਉਂਕਿ ਉਹਦਾ ਰੀਜ਼ਨ ਵੀ ਆ ਉਹਦਾ ਰੀਜ਼ਨ ਵੀ ਹੈਗਾ ਆ ਜੱਸੀ ਭਾਈ ਜੀ ਨੂੰ ਆਪਣੇ ਆਪ ਦੇ ਘਰ ਦੇ ਬੈੱਡ ਤੇ ਸੌਣ 'ਚ ਬਹੁਤ ਮਜ਼ਾ ਆਉਂਦਾ ਉਹ ਕਹਿੰਦੇ ਮੈਂ ਹੋਟਲਾਂ ਦੇ ਬੈੱਡ 'ਤੇ ਨਹੀਂ ਸੌਂਗਾ ਅਤੇ ਜਦੋਂ ਆਪਾਂ ਪੈਕਅਪ ਹੁੰਦਾ ਸੀਗਾ ਆਪਾਂ ਸਾਰੇ ਹੋਟਲ ਚਿਲ ਚੁਲ ਕਰਦੇ ਸੀ ਜੱਸੀ ਭਾਜੀ ਕਹਿੰਦੇ ਸੀ ਯਾਰ ਮੈਂ ਘਰੇ ਜਾ ਰਿਹਾ ਅਤੇ ਨਹੀਂ ਉਹੀ ਆ ਨਹੀਂ ਨਹੀਂ ਇੱਕ ਹੋਰ ਹੈ ਮੈਨੂੰ ਵੀ ਮੈਂ ਹਾਂ ਆਪਾਂ ਨਾ ਚੰਡੀਗੜ੍ਹ ਸ਼ੂਟ ਕਰ ਰਹੇ ਸੀਗੇ ਠੀਕ ਹੈ ਅਤੇ ਜੱਸੀ ਭਾਜੀ ਕਹਿੰਦੇ ਮੈਂ ਫੈਮਿਲੀ ਕੋਲ ਵਾਪਸ ਜਿੱਦਾਂ ਚੱਲ ਜੂੰਗਾ ਅਤੇ ਓਬਵੀਅਸਲੀ ਜਿੱਦਾਂ ਆਪਾਂ ਸਾਰੇ ਇਕੱਠੇ ਐਜ਼ ਅ ਟੀਮ ਹੋਟੇਲ 'ਚ ਰਹਿੰਦੇ ਸੀਗੇ ਜੱਸੀ ਭਾਜੀ ਘਰੇ ਰਹਿੰਦੇ ਸੀਗੇ ਕਿਉਂਕਿ ਘਰ 'ਚ ਮਤਲਬ ਸੇਮ ਸ਼ਹਿਰ ਹੀ ਸ਼ੂਟ ਕਰਦੇ ਸੀਗੇ ਤਾਂ ਮਾੜੀ ਹਰਕਤ ਉਹੀ ਲੱਗਦੀ ਸੀਗੀ ਮਿਸ ਹੁੰਦਾ ਸੀਗਾ ਕਿ ਉਹਨਾਂ ਜਿੱਦਾਂ ਮਤਲਬ ਔਫ ਮਤਲਬ ਬਾਅਦ 'ਚ ਜਿੱਦਾਂ ਛੁੱਟੀਆਂ ਵਾਲੇ ਦਿਨ ਆ ਉੱਧਰ ਚਿਲ ਨਹੀਂ ਕਰ ਸਕੇ ਤਾਂ ਉਹ ਮਿਸ ਹੋ ਜਾਂਦਾ ਸੀਗਾ ਤਾਂ ਉਹ ਥੋੜ੍ਹਾ ਬੁਰਾ ਲੱਗਦਾ ਸੀਗਾ ਮਾੜੀ ਸੰਨੀ ਦੀ ਮਾੜੀ ਹਰਕਤ ਮੈਨੂੰ ਇਹ ਲੱਗਦੀ ਹੈ 36 ਗਲਾਸ ਕੌਫੀ ਪੀਂਦਾ ਦਿਨ 'ਚ 36 ਗਲਾਸ ਕੌਫੀ ਪੀਂਦਾ ਕਾਲੀ ਦੁੱਧ ਵਾਲੀ ਆਲਮੰਡ ਮਿਲਕ ਵਾਲੀ ਗ੍ਰੀਨ ਪੇੜੋ ਸੇ ਨਿਕਾਲੀ ਹੋਈ ਕਾਫੀ ਲੈਕਟੋਸ ਵਾਲੀ ਕੌਫੀ ਗਲੂਟਨ ਫਰੀ ਕੌਫੀ ਵੀਗਨ ਕੌਫੀ ਮੱਝ ਤੋਂ ਦੁੱਧ ਦੀ ਕੌਫੀ ਗਾਂ ਦੇ ਦੁੱਧ ਦੀ ਕੌਫੀ ਜਿੰਨੀ ਵੀ ਜ਼ਿੰਦਗੀ 'ਚ ਕੌਫੀ ਹੈਗੀ ਆ ਉਹ ਸਾਰੀ ਸਨੀ ਸਿੰਘ ਪੀਂਦਾ ਇੱਕ ਹੀ ਦਿਨ 'ਚ ਮੈਂ ਇਸਕੇ ਬਰਥਡੇ 'ਤੇ ਇਸਕੋ ਮਸ਼ੀਨ ਦੂੰਗਾ ਅਤੇ ਇਹਦੀ ਹਾਂ ਪੱਤਰ ਲਿਖਾ ਕਿ ਮਾੜੀ ਹਰਕਤ ਮਾੜੀ ਬਾਤ ਪੱਤਰ ਲਿਖਾ ਦੀ ਹਾਂ ਪੱਤਰ ਲਿਖਾ ਦੀ ਮਾੜੀ ਗੱਲ ਹੈ ਕਿ ਇਹ ਚਾਹ ਨਹੀਂ ਪੀਂਦੀ ਅਤੇ ਬੰਦਾ ਸ਼ਾਮ ਵੇਲੇ ਨੇ ਕਿਹਾ ਕਿ ਪੱਤਰਾ ਯਾਰ ਅਜੇ ਥੋੜ੍ਹਾ ਚਿਲ ਕਰਦੇ ਚਾਹ ਚੂ ਪੀਂਗੀ ਨੋ ਆਈ ਐਮ ਲੈਕਟੋਸ ਇਨਟੋਲਰੈਂਟ ਬੰਦਾ ਉੱਧਰ ਹੀ ਫਿਰ ਹੋ ਜਾਂਦਾ ਵਰੁਣ ਦੀ ਮਾੜੀ ਹਰਕਤ ਇਹਨੇ ਅੱਜ ਤੱਕ ਇੱਕ ਚੀਜ਼ ਹੈ ਇਹਨੇ ਅੱਜ ਤੱਕ ਅੰਬ ਨਹੀਂ ਟੇਸਟ ਕੀਤਾ ਅੰਬ ਨਹੀਂ ਖਾਧਾ ਅਤੇ ਮੈਂ ਚਾਹੁੰਦਾ ਅੰਬ ਖਾਏ ਅੱਜ ਤੱਕ ਨਹੀਂ ਖਾਧਾ ਇਹਨੇ ਸੀਜ਼ਨਲ ਫਰੂਟ ਹੈ ਉਹ ਆਪ ਹੈਰਾਨ ਹੈ ਇਸ ਚੀਜ਼ ਤੋਂ ਕਿ ਅੰਬ ਨਹੀਂ ਖਾਧਾ ਹੈਗਾ ਬੰਦੇ ਨੇ ਹਾਏ ਰੱਬਾ ਪਹਿਲਾਂ ਭਾਈ ਕਹਿੰਦੇ ਦੋ ਪੇਟੀ ਅੰਬ ਦੀ ਭੇਜੋ ਅਮਰ ਜਗ੍ਹਾ ਕੇ ਇਸ ਜਾਏਗੀ ਨਹੀਂ ਖਾਏ ਔਰ ਮੇਰੇ ਕੋ ਪਤਾ ਹੈ ਕਿਆ ਮਾੜੀ ਇਸਕੀ ਮੈਂ ਬਤਾਉਂਗਾ ਇੱਕ ਨਹੀਂ ਭਾਜੀ ਨਹੀਂ ਮੈਨੂੰ ਬਤਾਣੀ ਹੈ ਇੰਟਰਵਿਊ ਬੰਦ ਕਰਨਾ ਹੈ ਇੱਕ ਤੋਂ ਇਸ ਭਾਜੀ ਹਰ ਕੋਈ ਜੱਸੀ ਗਿੱਲ ਨਹੀਂ ਹੈਗਾ ਹਾਂ ਇੱਕ ਤਾਂ ਇਸ ਬੰਦੇ ਮੈਂ ਪੇਸ਼ੈਂਸ ਨਹੀਂ ਹੈ ਬਿਲਕੁਲ ਵੀ ਬਹੁਤ ਮਾੜੀ ਗੱਲ ਹੈ ਔਰ ਦੂਸਰੀ ਇਹ ਮੇਰੇ ਲਈ ਕਭੀ ਹਾਂ ਨਹੀਂ ਬੋਲਤਾ ਕਿਸੇ ਚੀਜ਼ ਕੇ ਲਈ ਅਗਰ ਜੋ ਮੇਰਾ ਮਨ ਹੈ ਇਹ ਕੀ ਚੀਜ਼ ਆਪਨੇ ਬੋਲੀ ਹੋਗੀ ਜੋ ਹਾਂ ਨਹੀਂ ਬੋਲੀ ਕੁਝ ਤੋਂ ਬੋਲੋਗਾ ਪੁੱਟਾ ਯਾਰ ਮੇਰੇ ਸਾਥ ਬਾਹਰ ਚੱਲੇ ਕਹੀਂ ਕੁਝ ਖਾਣੇ ਕਹਿੰਦਾ ਨਹੀਂ ਮੇਰਾ ਮਨ ਨਹੀਂ ਮੈਂ ਨਹੀਂ ਜਾ ਰਿਹਾ ਇਹ ਵੈਂਟ ਆਊਟ ਕਰਦਾ ਅੱਛਾ ਇੱਕ ਰੈਪਿਡ ਫਾਇਰ ਇਹ ਆ ਕਿ ਤੁਹਾਡੇ ਚਾਰਾਂ ਵਿੱਚੋਂ ਇੱਕ ਇੱਕ ਆਪਣੇ ਕਹਿਤਾ ਫਿਰ ਹੁਣ ਆਪਣੇ ਆਪ ਨੂੰ ਨਾਮ ਕੋਈ ਦੇਣਾ ਆ ਮੇਰੀ ਗੱਲ ਸੁਣੋ ਭਾਜੀ ਕਮੀਨਾ ਇਨਸਾਨ ਮਨਜੋਤ ਸਿੰਘ ਲਿੱਚੜ ਇਨਸਾਨ ਮਨਜੋਤ ਸਿੰਘ ਧੋਖੇਬਾਜ਼ ਮਨਜੋਤ ਸਿੰਘ ਤੇਰੇ ਮੇ ਕੋਈ ਕਮੀ ਨਹੀਂ ਹੈ ਪਰ ਫਿਰ ਵੀ ਤੂੰ ਘਟਿਆ ਹੈ ਮਨਜੋਤ ਸਿੰਘ ਆਈ ਐਮ ਓਵਰ ਯੂ ਦਨ ਥੈਂਕ ਯੂ ਸੋ ਮਚ ਭਾਈ ਥੈਂਕ ਯੂ ਸੋ ਮਚ ਥੈਂਕ ਯੂ ਬਸ ਕਰਮਾ ਬਟ ਮੇਰੇ ਕੋਲ ਉੱਪਰ ਪ੍ਰੈਸ਼ਰ ਬਿਲਡ ਹੋ ਰਿਹਾ ਆਈ ਥਿੰਕ ਇੰਟਰਵਿਊ ਬਹੁਤ ਲੰਬੀ ਹੋ ਰਹੀ ਹੈ ਬਟ ਬੜਾ ਮੈਨੂੰ ਮੈਂ ਇੰਜੋਏ ਬਹੁਤ ਕਰ ਰਿਹਾ ਸੱਤ ਬੰਦੇ ਹੁੰਦੇ ਇੱਕ ਸਵਾਲ ਜੀ ਵੀ ਮੈਂ ਨਿਕਲ ਜਾਂਦੇ ਆ ਦੇਖ ਲਓ ਸੱਚ ਆ ਗਿਆ ਸਾਹਮਣੇ ਕੈਮਰੇ ਸਾਹਮਣੇ ਜਾਣਾ ਹੁਣ ਆਨ ਯਾਰ ਅਗਲੀ ਵਾਰ ਨੈਟਫਲਿਕਸ ਆਨ ਕਿਉਂ ਕਿ ਆਪਣੇ ਬੰਦੇ ਬੁੰਦੇ ਥੋੜੇ ਘਟਾ ਕੇ ਨਹੀਂ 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 ਦੋ ਪਾਰਟ ਚ ਡਿਵਾਈਡ ਕਰਨਾ ਬਟ ਥੈਂਕ ਯੂ ਸੋ ਮਚ ਗਾਇਸ ਮੈਨੂੰ ਬਹੁਤ ਚੰਗਾ ਲੱਗਾ ਜਿਸ ਵੀ ਜਾਂਦੇ ਜਾਂਦੇ ਆਪਣੀ ਵਾਈਲਡ ਵਾਈਡ ਪੰਜਾਬ ਫਿਲਮ ਬਾਰੇ ਕੁਝ ਕਹਿ ਦਿਓ ਤਾਂ ਕਿ ਕਿਉਂਕਿ ਵੈਸੇ ਤੁਹਾਨੂੰ ਕੁਝ ਕਹਿਣ ਦੀ ਲੋੜ ਹੈ ਨਹੀਂ ਬਟ ਫਿਲਮ ਬਹੁਤ ਅੱਛੀ ਹੈ ਬਟ ਫਿਰ ਵੀ ਇੱਕ ਵਾਰ ਆਪਣੀ ਆਡੀਅੰਸ ਨੂੰ ਜ਼ਰੂਰ ਕਹਿ ਦਿਓ ਹਾਂਜੀ ਤੁਸੀਂ ਬਹੁਤ ਪਿਆਰ ਦਿੱਤਾ ਸਾਡੀ ਫਿਲਮਾਂ ਨੂੰ ਹਮੇਸ਼ਾ ਹੀ ਸਾਡੀ ਇੱਕ ਫਿਲਮ ਆ ਰਹੀ ਹੈ ਵਾਈਲਡ ਵਾਈਲਡ ਪੰਜਾਬ ਤੁਸੀਂ ਆਪਣੇ ਬੋਏਫ੍ਰੈਂਡ ਗਰਲਫ੍ਰੈਂਡ ਜੇ ਬ੍ਰੇਕਅਪ ਹੋਇਆ ਨਹੀਂ ਹੋਇਆ ਸਭ ਦੇ ਨਾਲ ਵੇਖਿਓ ਅਤੇ ਸਾਨੂੰ ਉੱਦਾਂ ਹੀ ਪਿਆਰ ਦਿਓ ਜਿੱਦਾਂ ਤੁਸੀਂ ਹਮੇਸ਼ਾ ਦਿੰਦੇ ਆਏ ਹੋ ਵਾਈਲਡ ਵਾਈਲਡ ਪੰਜਾਬ ਔਰ ਨੈੱਟਫਲਿਕਸ ਔਨ 10th July